और नहीं टुकड़े कर दियागा। और चट्टा ਗੱਲ ਹੈ ਸੱਜਣਾ, ਬੜਾ ਗੁੱਸੇ ਚ ਖੜਾ। ਆਪਣਾ ਨਾ ਤੇ ਦਸ ਮਿੱਟੀ ਦੇ ਅੱਬਾ ਵਿਆ। ਓਏ ਜੇ ਨਾ ਦਸ ਦਿੱਤਾ ਤਾਂ ਤੈਨੂੰ ਤਾਪ ਚੜ ਜਾਣਾ ਏ ਸੱਜਣਾ। ਓਏ ਮੈਦਾਨ ਗੱਲਾਂ ਨਾਲ ਨਹੀਂ ਗਾਟੇ ਲਾ ਕੇ ਜਿੱਤੀ ਦੇਣੇ। ਫਿਰ ਸੂਰਮਿਆ ਗੰਡਾ ਸਾਹਮਣੇ ਚਲਾ। ਓਏ ਡੇਢ ਮਣ ਦੀ ਇਸ ਲਾਸ਼ ਤੇ ਇਹ ਗੰਡਾਸਾ ਕਿੰਨੀ ਕੁ ਦੇਰ ਚੱਲੇਗਾ? ਓਏ ਇਸ ਪਿੰਡ ਤੇ ਨਿਸ਼ਾਨ ਪਵਾਉਣ ਲਈ ਤਾਂ ਮੈਂ ਪੂਰਾ ਪੰਜਾਬ ਘੁੰਮਿਆ ਵਾ। ਓਏ ਜੇ ਪੰਜਾਬ ਨੇ ਤੈਨੂੰ ਪਾਗਲ ਸਮਝ ਕੇ ਕੁਝ ਨਹੀਂ ਕਿਹਾ ਤੇ ਖੈਰ ਮਨਾ ਮਿੱਟੀ ਦਿਆ ਪਾਵਿਆ। ਓਏ ਕਿਉਂਕਿ ਅੱਜ ਮੈਂ ਤੇਰੇ ਤੋਂ ਵੀ ਵੱਡੇ ਬਦਬਖਤ ਦਾ ਇੰਤਜ਼ਾਰ ਕਰ ਰਿਹਾ। ਓਏ ਇਸ ਮੁਰਦੇ ਨੂੰ ਬਗੈਰ ਦਫਨਾਈ ਚਲਾ ਜਾਵਾ ਸੱਜਣਾ। ਓਏ ਆਪਣਾ ਨਾਂ ਦੱਸ ਤੇ ਇਸ ਗੱਡੀਰੇ ਤੇ ਬੈਠ ਕੇ ਓਏ ਜੇ ਦੁਲਾਨਾ ਗਿੱਦੜ ਵੀ ਰੱਖ ਲਵੇ ਤਾਂ ਉਹ ਵੀ ਨਾ ਨਸੇ। ਓਏ ਸੱਜਣਾ ਮੈਂ ਤਾਂ ਫੇਰ ਵੀ ਦੁੱਲਾ ਜੱਟ। ਗੰਡਾਸੇ ਦੀ ਤਾਰ ਤੇ ਲੱਗੇ ਆਪਣੇ ਸੱਤ ਬੰਦਿਆਂ ਦੀਆਂ ਟੰਗਾਂ ਦਾ ਖੂਨ ਵੇਖ ਕੇ ਸਮਝ ਲੈ ਮਿੱਟੀ ਦਿਆ ਭਾਵਿਆ ਕਿ ਮੈਂ ਕੌਣ ਆ। ਅੱਛਾ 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 ਤਾਂ ਜੱਗਾ ਜੱਟ ਤੂੰ ਆਪਣੀਆਂ ਬਾਹਾਂ ਵੱਢ ਕੇ ਮੇਰੇ ਪੈਰਾਂ ਚ ਸੁੱਟ ਦੇ। ਓਏ ਜਿੰਨਾ ਹੱਥਾਂ ਨਾਲ ਮੇਰੇ ਭਰਾ ਦੀ ਟੰਗ ਤੋੜੀ ਸੀ। ਓਏ ਜੱਟ ਦੇ ਖੜਾਕ ਤੋਂ ਬਚਣ ਦੀ ਸਿਰਫ ਇੱਕੋ ਸੂਰਤ ਹੈ। ਬਸ ਕਰ ਬਸ ਕਰ ਬਸ ਕਰ ਸੱਜਣਾ। ਓਏ ਕਿਤੇ ਤੈਨੂੰ ਜੱਗ ਦੀ ਨਜ਼ਰ ਨਾ ਲੱਗ ਜਾਵੇ। ਓਏ ਪਹਿਲਾਂ ਤੈਨੂੰ ਰੱਜ ਕੇ ਵੇਖ ਤਾਂ ਲਵਾਂ। ਵਾਹ ਓਏ ਮੇਰੇ ਆ ਰੱਬਾ, ਟੰਗਾ ਵੀ ਦੋ ਨੇ, ਬਾਵਾ ਵੀ ਦੋ ਨੇ, ਧੜ ਵੀ ਇੱਕ। ਓਏ ਇੰਨੀ ਜੁਰਅਤ ਤਾਂ ਆਮ ਜਿਸਮ ਵਿੱਚ ਹੋ ਹੀ ਨਹੀਂ ਸਕਦੀ ਜਿਹੜੀ
ਓਏ ਜਿਹੜੀ ਦੁੱਲੇ ਜੱਟ ਨਾਲ ਮੱਥਾ ਲਾ ਸਕੇ ਸੱਜਣਾ। ਓਏ ਤੇਰੀ ਬਦਬਖਤੀ ਸਿਰਫ ਇੰਨੀ ਹੈ ਕਿ ਤੂੰ ਜੱਟ ਦਾ ਨਾਂ ਸੁਣਿਆ ਖੜਾਕ ਨਹੀਂ ਵੇਖਿਆ। ਓਏ ਜੱਟਾ, ਓਏ ਇਹਨੂੰ ਛੀ ਕੇ ਵੇਖ, ਤੈਨੂੰ ਪਤਾ ਲੱਗੇ ਕਿ ਹੁਣ ਤੇਰਾ ਮੱਥਾ ਕਿਹੜੀ ਕਿਆਮਤ ਨਾਲ ਲੱਗਣ ਵਾਲਾ ਹੈ। ਕੁਹਾੜੀ ਸੰਭਾਲ। ਟੁੱਟਣ ਲੱਗ ਪਿਆ ਮਿੱਟੀ ਦਿਆ ਬਾਵਿਆ। ਓਏ ਖੁਸ਼ ਕੀਤਾ ਜੱਟਾ, ਓਏ ਜੱਗਿਆ। ਵੇਖ ਲਾ ਸਾਹਿਬ ਬਦਰ, ਇਹ ਬਦਬਖਤ ਉੱਥੇ ਹੀ ਬੈਠਾ ਏ ਜਿੱਥੇ ਕਦੇ ਬੁਲੰਦਾ ਤੇ ਉਹਦੇ ਪੁੱਤਰ ਬੈਠੇ ਸਨ। ਉਹ ਇਹਨੂੰ ਪੁਰਾਣੀ ਫਾਈਲ ਵਿੱਚੋਂ ਜੱਟ ਦਾ ਬਿਆਨ ਪੜ ਕੇ ਸੁਣਾ ਤਾਂ ਕਿ ਇਹਦੀ ਹਿੱਕ ਨੂੰ ਠੰਡ ਪਵੇ। ਓਏ ਬਕ ਬਕ ਬੰਦ ਕਰ ਸੱਜਣਾ, ਇਹ ਦੁਸ਼ਮਣੀ ਤੇਰੀ ਤੇ ਮੇਰੀ ਤੇ ਸਾਹਿਬ ਜੀ ਤੋਂ ਨਹੀਂ ਮੁੱਕਣੀ। ਤੂੰ ਪਰਚਾ ਕਟਾ ਪਰਚਾ ਸੱਜਣਾ। ਮੈਂ ਪਰਚਾ ਨਹੀਂ ਕਟਾਉਂਦਾ ਬਦਬਖਤਾ, ਖੜਾਕ ਕਰਨਾ ਖੜਾਕ। ਜੇ ਤੂੰ ਆਪਣਾ ਬਿਆਨ ਲਿਖਾ। ਓਏ ਜੇ ਜ਼ਰੂਰੀ ਏ ਤੇ ਲਿਖ, ਬੁਲੰਦੇ ਤੇ ਪੋਤਰੇ ਮਾਰੇ ਸਨ ਤੇ ਇਹਦੇ ਦੋਤਰੇ ਵੀ ਮਾਰਾਂਗਾ। ਜਗਿਆ, ਮੇਰੇ ਲਈ ਇੰਨਾ ਦੁੱਖ ਕਾਫੀ ਹੈ ਕਿ ਤੂੰ 25 ਪਿੰਡਾਂ ਦੀ ਪੱਗ ਲਾ ਕੇ ਮੁਨਸਫ ਤੋਂ ਕਾਫਰ ਹੋ ਗਿਆ। ਆਖਿਰ ਦੁੱਲੇ ਦਾ ਕੀ ਕਸੂਰ ਹੈ? ਸਿਵੇ ਦੇ ਸਰਾਣੇ ਲੱਗੀ ਤਖਤੀ ਤੇ ਸਰਾਣੇ ਦੀਆਂ ਕੰਧਾਂ ਤੇ ਹੈ।